ਇੱਕ ਪਾਸੇ ਜਿੱਥੇ ਅੱਜ ਸਮਾਜ ਵਿੱਚ ਨਸ਼ਾ ਦਿਨੋ ਦਿਨ ਵੱਧਦਾ ਜਾ ਰਿਹਾ ਹੈ, ਉੱਥੇ ਹੀ ਸਾਡੇ ਦੇਸ਼ ਦੇ ਨੌਜਵਾਨ ਦਿਨੋ ਦਿਨ ਨਸ਼ੇ ਵਰਗੀ ਬਿਮਾਰੀ ਦਾ ਸ਼ਿਕਾਰ ਵੀ ਹੋ ਰਹੇ ਨੇ। ਪਰ ਸਮਾਜ ਸੇਵੀ ਸੰਸਥਾਵਾਂ ਦੀਆਂ ਕੋਸ਼ਿਸ਼ਾਂ ਅਤੇ ਉਹਨਾਂ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕਾਰਜਾਂ ਕਰਕੇ ਹੀ ਅੱਜ ਸਾਡੇ ਸਮਾਜ ਵਿੱਚੋਂ ਨਸ਼ਾ ਘੱਟ ਹੁੰਦਾ ਜਾ ਰਿਹਾ ਹੈ। ਇਸ ਕੋਸ਼ਿਸ਼ ਦੇ ਤਹਿਤ ਫਰੀਦਕੋਟ ਦੇ ਪਿੰਡ ਪੱਕਾ ਅਤੇ ਉਸਦੇ ਨਾਲ ਲੱਗਦੇ ਪਿੰਡਾਂ ਵਿੱਚ ਯੂਥ ਵਿਰਗਨਾਏ ਵੱਲੋਂ ਇੱਕ ਜਾਗਰੂਕਤਾ ਰੈਲੀ ਕੱਢੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ ਨੇ ਹਿੱਸਾ ਲਿਆ ਅਤੇ ਨਸ਼ੇ ਵਿਰੋਧੀ ਲੋਕਾਂ ਨੂੰ ਨਸ਼ਿਆਂ ਬਾਰੇ ਜਾਗਰੂਕ ਕਰਨ ਦੇ ਨਾਅਰੇ ਲਗਾਏ। ਇਸ ਰੈਲੀ ਦੀ ਸ਼ੁਰੂਆਤ ਪਿੰਡ ਪੱਕਾ ਦੇ ਸਰਪੰਚ ਪਰਮਜੀਤ ਸਿੰਘ ਨੇ ਹਰੀ ਝੰਡੀ ਦੇ ਕੇ ਕੀਤੀ। ਅਸੀਂ ਬਿਲੋਂਗ ਕਰਦੇ ਹਾਂ ਯੂਥ ਰੈਗਨਾਈਜ਼ ਸੋਸਾਇਟੀ ਦਿੱਲੀ ਤੋਂ ਰਜਿਸਟਰ ਹੈ, ਔਰ ਇਹ ਸੋਸਾਇਟੀ ਸਮੇਂ ਸਮੇਂ 'ਤੇ ਸਮਾਜਿਕ ਭਲਾਈ ਦੇ ਕੰਮ ਕਰਦੀ ਰਹਿੰਦੀ ਹੈ, ਜਿਵੇਂ ਕਿ ਕੰਨਿਆ ਭਰੂਣ ਹੱਤਿਆ ਵਿਰੁੱਧ ਕੰਮ ਕਰਨਾ, ਨਸ਼ੇ ਜੋ ਇੱਕ ਭਿਆਨਕ ਬਿਮਾਰੀ ਇੱਕ ਤਰ੍ਹਾਂ ਦੀ ਸਮਾਜ ਨੂੰ ਚਿੰਬੜੀ ਹੋਈ ਆ ਉਹਦੇ ਵਿਰੁੱਧ ਕੰਮ ਕਰਨਾ, ਹੋਰ ਵੀ ਜੋ ਸਮਾਜਿਕ ਬੁਰਾਈਆਂ ਸਭ ਨਾਲ ਜਿਹੜਾ ਕਿ ਇੱਕ ਤਰ੍ਹਾਂ ਦਾ ਯੁੱਧ ਹੀ ਕਰ ਰਹੀ ਹੈ, ਅਵੇਅਰ ਕਰ ਰਹੀ ਹੈ ਜਨਤਾ ਨੂੰ, ਔਰ ਇਸ ਤੋਂ ਇਲਾਵਾ ਹੋਰ ਵੀ ਸਮਾਜਿਕ ਭਲਾਈ ਦੇ ਕੰਮ ਕਰ ਰਹੇ, ਜਿਵੇਂ ਕਿ ਇਹਨਾਂ ਦੇ ਵਿਰੁੱਧ ਟਾਈਮ ਟੂ ਟਾਈਮ ਸਕੂਲਾਂ ਵਿੱਚ ਸੈਮੀਨਾਰ ਵੀ ਲਗਾਏ ਜਾਂਦੇ ਆ, ਜੋ ਗਰਭਵਤੀ ਔਰਤਾਂ ਨੂੰ ਰਾਸ਼ਨ ਵੀ ਦਿੱਤਾ ਜਾਂਦਾ, ਸਲੋਗਨ ਵਗੈਰਾ ਵੀ ਲਿਖਾਏ ਜਾਂਦੇ ਆ। ਯੂਥ ਵਰਕਰਾਂ ਵੱਲੋਂ ਇਹ ਜਿਹੜੀ ਹੈਗੀ ਰੈਲੀ ਭਰੂਣ ਹੱਤਿਆ ਦੀ ਅਤੇ ਨਸ਼ੇ ਤਿਆਗ ਦੀ ਕੱਢੀ ਜਾ ਰਹੀ ਹੈ ਸਾਡੇ ਪਿੰਡ ਪੱਕਾ ਵਿੱਚ ਅੱਜ, ਅਤੇ ਇਹ ਦੋ ਸਾਡੇ ਪਿੰਡ ਦੇ ਜਿਹੜੇ ਸਰਪੰਚ ਆ, ਮੌਜੂਦਾ ਸਰਪੰਚ ਆ ਅਤੇ ਸਾਬਕਾ ਸਰਪੰਚ ਆ, ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਇਹ ਜਿਹੜੀ ਆ ਅੱਜ ਇਹ ਰੈਲੀ ਕੱਢੀ ਜਾ ਰਹੀ ਆ। ਸਾਬਕਾ ਸਰਪੰਚ ਬੋਲ ਰਿਹਾ ਜੀ, ਹਾਂਜੀ, ਅੱਜ ਭਰੂਣ ਹੱਤਿਆ ਬਾਰੇ ਅਤੇ ਨਸ਼ਿਆਂ ਬਾਰੇ, ਨਸ਼ੇ ਤੋਂ ਰਹਿਤ ਹੋਣ ਬਾਰੇ ਇਹ ਨੌਜਵਾਨਾਂ ਨੇ ਤੋਂ ਬੀਬੀਆਂ ਨੇ ਇਹ ਰੈਲੀ ਕੱਢੀ ਜਾ ਰਹੀ ਹੈ, ਬਹੁਤ ਵਧੀਆ ਉਪਰਾਲਾ ਹੈ ਇਹਨਾਂ ਦਾ। ਫਰੀਦਕੋਟ ਤੋਂ ਆਜ਼ਾਦ ਟੀਵੀ ਨਿਊਜ਼ ਲਈ ਗੁਰਜੀਤ ਰੁਮਾਣਾ ਦੀ ਰਿਪੋਰਟ।